सिस्टम आता है वह एल डी ए सिस्टम ये लगा हुआ है जोड़ा मतलब जिमें कि ट्रैक्टर अगर लोड लेंदा अपना 55 HP तो लैके 65 HP तक आप जोड़ा ये मतलब पावर ट्रैक्टर आपूँ ये प्रोवाइड करता है जी। दोस्तों किमें सारे उम्मीद करते हैं सारे ठीक ठाक होवोगे। तो अज की जी आप वीडियो तो लैके आए हैं वो आप लैके आए हैं ड्यूज फार एग्रोलक्स 55 HP के। तो ये बारे तो सारी डिटेल्स देंगे भी की ये कंपनी फीचर दें कि हॉर्स पावर का ट्रैक्टर है किन्नी यदि पी टी ओ प्रोवाइड करता है तो की यदा प्राइस है शोरूम प्राइस तुम सारी डिटेल्स ये बारे दसेंगे। तो सारे तो पहला जी आप ट्रैक्टर की लुक की गल करते हैं तो लुक के जो आप फ्रंट तो स्टार्ट करते हैं फ्रंट के कंपनी वाले जो हैडलैंप ने मिल जाते हैं उपर आपूप्शन मिल जाता जे अगर आप अपने स्पेयर हैडलैंप ये लगवाना चाहते हैं तो वह उपर जगह बनी हुई ये आप ला सकते हैं। तो फ्रंट पर वेट वगैरह या बंपर वगैरह लगाने की जगह दी कंपनी ने नंबर प्लेट लिए भी जगह दी हुई है। तो फ्रंट एक्सल की जो गल करिए तो काफ़ी हैवी ड्यूटी कंपनी ने जिमें मैं एक पहला भी रिव्यू किया एग्रोलैक्स ड्यूज फार का 70 HP का सेम ही मतलब ये हर एक ट्रैक्टर मतलब हैवी ड्यूटी ही बनाती है कंपनी है जी। तो किसी भी मतलब क्वालिटी के कंप्रोमाइज़ नहीं करती बिल्कुल भी आम ट्रैक्टर नालों जो आप वेखिए तो यदा जोड़ा फ्रंट एक्सल वो काफ़ी हैवी बनाया होया तो हवा क्ढन जोड़े वाल ने वो इधर मैं तुम्हें दिखाना वा आज देख सकते हो बी हिस्से के जिमें गैस वगैरह ना हो इस जगह पर वाल दिता हो भी जिमें अगर ट्रैक्टर लंबे टाइम तक चलता है तो वो हवा वगैरह का कोई दिक्कत नहीं आती। तो मरगाट वाली जे अपने इंडीकेटर ने वो अपन कुछ इस तरीके से देखने मिल जाते हैं। तो जे आप बैक की गल करिए बैकलाइट वगैरह आप जो यदि गल करते हैं तो कुछ अपन वेख भी इस तरीके वेखन मिल जाती है। तो इधर अपनी रात को जिवें इंप्लीमेंट वगैरह आप यूज़ करते हैं तो वो वास्ते लाइट लगाई हुई है। तो हुण जे आप इंजन की गल करिए 55 HP के इंजन यदा मतलब कंपनी ने 3000 CC के तैयार किया है टर्बो प्लस इंटरकूलर के ट्रैक्टर का इंजन है जिहड़ा कंपनी आपां नूं दिंदी है। तो इस तरीके दे नाल कुछ ला लो इहदी मतलब ला लो भी आपां नूं इंजन की लुक वेखण नूं मिल जाती है बैटरी अगे आ जाती इंटरकूलर की फिटिंग इस तरीके नाल कंपनी ने की हुई है। तो काफ़ी शानदार ट्रैक्टर बनाया हुआ है कंपनी ने। तो फाइबर की जी ये आपूँ शो मिलती आपू लोहे की मेन मतलब लोहे वगैरह की नहीं मिलती। तो इधर अपने आ जाते हैं स्टिकर वगैरह एग्रोलैक्स के तो सलंसर के नाल हीट कार्ड कंप्लीट मतलब नीचे तक दिता हो मतलब जिमें किसी का हाथ वगैरह लग के सड़न का कोई ये चांस नहीं। तो जो टायरों की गल करिए कंपनी फ्रंट टायर ये 55 HP जी सिर्फ ड्यूज फार दे रेडियल आते हैं बाकी मॉडलों के आपको सिंपल टायर ही मिलते हैं। तो जो पिछले टायर की गल करिए 16 28 के आते हैं अगलिया का नंबर तुम देख सकते हो मतलब 12 4 20 के टायर ने ये जो फ्रंट टायर ने। तो जो हम आप गल करते हैं ये पी टी ओ पावर की पी टी ओ पावर कंपनी ये 51.5 की प्रोवाइड करती है आपू। तो ये जी पी टी ओ आप दो तरह की मिलती है जिमें ला लो उस रिवर्स वाला सिस्टम नहीं है सिर्फ फॉरवर्ड पी टी ओ आप ये मिल जाती है भी 540 तो 750 चक्कर पी टी ओ जी यदि आँदी है। तो जी शाफट यदि 4x4 वाली जी नीचों वह जी कंपनी ने बनाया हुआ सिस्टम बेच ही बनाया हुआ है। तो जो फ्यूल पंप की गल करिए तो फ्यूल पंप यदा इनबिलिटी आता है जिमें दूजे ट्रैक्टर के अलग तो फ्यूल पंप आता तो वह सिस्टम ये नहीं मैं तुम्हें तो दिखा भी दिना वा जिमें कोई भी ये पंप वगैरह एक्सट्रा नहीं लगा हों सिस्टम हों सारा A to Z मतलब इंडिपेंडेंट ही हों सिस्टम फ्यूल वाला। तो ब्रेक की गल करिए सैल्फ एडजस्टमेंट वाली ब्रेक कंपनी अपन ला के दी है जिमें पैडल यदा मतलब उन्होंने किसी आप ब्रेक जिमें यूज़ करते हैं तो आम ट्रैक्टर की घट वध हो जाती तो फिर अपन सैट करनी पैंती थल्यों पर यह जिमें जॉन डीयर चाहती वो ही सेम चीज़ ये दी हुई कंपनी ने बी वो अपन सैट नहीं करनी पैंती बिल्कुल भी। तो हूँ आप गल करते हैं ट्रैक्टर के उपर दे व्यू की भी उपर बैठ के अपन किमें का व्यू आता है तो नाले ट्रैक्टर स्टार्ट वगैरह भी करके तुम दिखाने हैं। इस तरीके दे नाल आपां नूं कुछ ट्रैक्टर उपरों वेखण नूं मिल जांदा। तो इधर अपना जिहड़ा इहदे गेयर आ गए हाई लो वाले लो SR तो यह जिहड़ा अपना मतलब ला लो भी हाई दे विच इहदा वी लिखिया हुंदा जिहड़ा ये गेयर है ये बिल्कुल ही मतलब इहदी लो स्पीड वाला आ जांदा सिस्टम है बिल्कुल ही ट्रैक्टर बड़ी घट स्पीड ते चलदा है। तो 4x4
ਤੇ ਉਹਨੂੰ ਅੰਗੇਜ਼ ਕਰਨ ਵਾਲਾ ਸਿਸਟਮ ਮਤਲਬ ਗੇਅਰ ਇੱਧਰ ਲਗਾਇਆ ਹੋਇਆ ਕੰਪਨੀ ਨੇ, ਜੇ ਇਹਨੂੰ ਆਪਾਂ ਨੀਚੇ ਨੂੰ ਪ੍ਰੈਸ ਕਰ ਦਿੰਦੇ ਹਾਂ ਤਾਂ ਉਹਦੇ ਵਿੱਚ ਇਹ 4x4 ਹੋ ਜਾਂਦਾ, ਜੇ ਉੱਪਰ ਖਿੱਚ ਦਿੰਦੇ ਹਾਂ ਤਾਂ ਉਹਦੇ ਵਿੱਚ ਇਹ ਨੋਰਮਲ ਹੋ ਜਾਂਦਾ। ਇੱਧਰ ਆਪਣੇ ਲਿਫਟ ਵਾਲੇ ਲੀਵਰ ਆ ਜਾਂਦੇ ਨੇ, ਇਹਦੇ ਵਿੱਚ ਡਿਸਟ੍ਰੀਬਿਊਟਰ ਦੇ ਵਿੱਚ ਕੰਪਨੀ ਵੱਲੋਂ ਲੱਗਾ ਹੁੰਦਾ, ਮਤਲਬ ਕਿ ਮੈਂ ਤੁਹਾਨੂੰ ਬੈਕ ਹਿੱਸਾ ਵੀ ਇਹਦਾ ਵੀ ਨੀਚੇ ਜਾ ਕੇ ਦਿਖਾਵਾਂਗਾ। ਡਬਲ ਵਾਲ ਦੇ ਵਿੱਚ ਇਹਦਾ ਜਿਹੜਾ ਡਿਸਟ੍ਰੀਬਿਊਟਰ ਲੱਗਾ ਹੁੰਦਾ ਅਤੇ PTO ਵਾਲਾ ਕਲੱਚ ਜਿਹੜਾ ਉਹ ਵੀ ਇੰਡੀਪੈਂਡੈਂਟ ਹੀ ਲੱਗਾ ਹੁੰਦਾ। ਇੱਧਰ ਆਪਣਾ PTO ਵਾਲਾ ਆਪਸ਼ਨ ਹੋ ਗਿਆ ਵੀ 540 'ਚ ਚਲਾਉਣੀ ਚਾਹੁੰਦੇ ਹਾਂ ਆਪਾਂ ਜਾਂ 750 ਦੇ ਵਿੱਚ ਚਲਾਉਣਾ ਚਾਹੁੰਦੇ ਹਾਂ। ਅਤੇ ਜੇ ਹੁਣ ਗੱਲ ਕਰੀਏ ਇਹਦੇ ਮੀਟਰ ਵਗੈਰਾ ਦੀ, ਮੀਟਰ ਵਗੈਰਾ ਕੁਛ ਆਪਾਂ ਨੂੰ ਇਸ ਤਰ੍ਹਾਂ ਦੇ ਦੇਖਣ ਨੂੰ ਮਿਲ ਜਾਂਦੇ ਨੇ, ਵਿੱਚ ਇੰਡੀਕੇਟਰ ਆਪਾਂ ਸਾਨੂੰ ਮਿਲ ਜਾਂਦੇ, ਮਤਲਬ ਜਿਵੇਂ ਪਾਰਕਿੰਗ ਦਾ ਹੋ ਗਿਆ, ਹੋਰ ਬੈਟਰੀ ਦਾ ਹੋ ਗਿਆ ਸਿੰਬਲ, ਹੀਟ ਦਾ ਹੋ ਗਿਆ, ਅਤੇ ਆਪਣਾ ਮੀਟਰ ਆ ਗਿਆ, ਤੇਲ ਵਾਲਾ, RPM ਵਾਲਾ ਆ ਗਿਆ, ਸਾਰਾ ਸਿਸਟਮ ਐਵੇਂ ਮਿਲ ਜਾਂਦਾ। ਸੀਟ ਵੀ ਕਾਫੀ ਅੱਛੀ ਕੰਪਨੀ ਨੇ ਇਹਦੇ ਵਿੱਚ ਲਾ ਕੇ ਦਿੱਤੀ ਹੋਈ, ਮਰਗਾਟ ਅਤੇ ਟੂਲ ਬੋਕਸ ਆਪਾਂ ਨੂੰ ਮਿਲ ਜਾਂਦਾ। ਅਤੇ ਇੱਧਰ ਆਪਣਾ ਜੇ ਉੱਪਰ ਬਹਿ ਕੇ ਫਰੰਟ ਦੀ ਗੱਲ ਕਰੀਏ, ਫਰੰਟ ਵਿਊ ਦੀ, ਅਤੇ ਫਰੰਟ ਵਿਊ ਕਾਫੀ ਅੱਛਾ ਦੇਖਣ ਨੂੰ ਮਿਲਦਾ, ਅਤੇ ਟਾਇਰ ਕਾਫੀ ਅੱਛੇ ਲੱਗਦੇ ਨੇ ਰੇਡੀਅਲ ਜਿਹੜੇ ਕੰਪਨੀ ਨੇ ਇਹਦੇ ਵਿੱਚ ਲਾਏ ਹੋਏ ਨੇ। ਇੱਧਰ ਆਪਣਾ ਸਾਈਡ ਮਿਰਰ ਆ ਗਿਆ ਦੇਖਣ ਲਈ ਇਹਨੂੰ, ਅਤੇ ਹੁਣ ਤੁਹਾਨੂੰ ਇੱਕ ਵਾਰੀ ਸਟਾਰਟ ਕਰਕੇ ਟਰੈਕਟਰ ਦੀ ਸਾਊਂਡ ਵਗੈਰਾ ਵੀ, ਵਾਈਬ੍ਰੇਸ਼ਨ ਵਗੈਰਾ ਵੀ ਵਿਖਾ ਦਿੰਦੇ ਹਾਂ ਵੀ ਕਿਵੇਂ ਦੀ ਸਾਊਂਡ ਹੈ ਟਰੈਕਟਰ ਦੀ। ਇਸ ਤਰੀਕੇ ਦੀ ਸਾਊਂਡ ਟਰੈਕਟਰ ਦੀ, ਅਤੇ ਬੜੀ ਮਤਲਬ ਹੈਵੀ ਆਵਾਜ਼, ਕਾਫੀ ਸੋਹਣੀ ਆਵਾਜ਼ ਹੈ। ਟਰਬੋ ਦੀ ਵਿਸਲ ਵੀ ਕਾਫੀ ਸੋਹਣੀ ਸੁਣਨ ਨੂੰ ਮਿਲਦੀ ਹੈ ਇਹਦੇ ਵਿੱਚ। ਅਤੇ ਬੰਦ ਕਰਨ ਵਾਲਾ ਸਿਸਟਮ ਕੰਪਨੀ ਨੇ ਇੱਕ ਸਾਈਡ 'ਤੇ ਦਿੱਤਾ ਹੋਇਆ ਇਹਦਾ। ਇੱਧਰ ਆਪਣਾ ਲਾਈਟਾਂ ਵਗੈਰਾ ਵਾਲਾ ਗਿਆ, ਹੋਰਨਾਂ ਦਾ ਆ ਗਿਆ, ਅਤੇ ਇੱਧਰ ਸ਼ਾਇਦ ਬ੍ਰੇਕ ਦਾ ਕੋਈ ਆਪਸ਼ਨ ਦਿੱਤਾ ਹੋਇਆ ਓਇਲ ਵਗੈਰਾ ਦਾ। ਅਤੇ ਹੁਣ ਆਪਾਂ ਚੱਲਦੇ ਹਾਂ ਥੱਲੇ, ਅਤੇ ਤੁਹਾਨੂੰ ਇਹਦਾ ਬੈਕ ਵਿਊ ਦਿਖਾਉਂਦੇ ਹਾਂ ਵੀ ਬੈਕ ਵਿਊ ਟਰੈਕਟਰ ਦਾ ਕਿਵੇਂ ਦਾ ਆਪਾਂ ਨੂੰ ਵੇਖਣ ਨੂੰ ਮਿਲ ਜਾਂਦਾ। ਅਤੇ ਜੇ ਬੈਕ ਲੁੱਕ ਦੀ ਗੱਲ ਕਰੀਏ ਤਾਂ ਬੈਕ ਲੁੱਕ ਆਪਾਂ ਨੂੰ ਕੁਛ ਟਰੈਕਟਰ ਦੀ ਇਸ ਤਰੀਕੇ ਦੀ ਵੇਖਣ ਨੂੰ ਮਿਲ ਜਾਂਦੀ ਹੈ। ਅਤੇ ਲਿਫਟ ਕਪੈਸਿਟੀ ਦੀ ਜੇ ਆਪਾਂ ਇਹਦੇ 'ਚ ਗੱਲ ਕਰਦੇ ਹਾਂ ਤਾਂ 250 ਕਿਲੋ ਦੀ ਲਿਫਟ ਮਤਲਬ KG ਦੀ ਲਿਫਟ ਕਪੈਸਿਟੀ ਦੇ ਵਿੱਚ ਆਪਾਂ ਨੂੰ ਮਿਲਦੀ ਹੈ। ਹੁੱਕ ਵਗੈਰਾ ਦੇ ਨਾਲ ਲੱਗੀ ਹੁੰਦੀ ਹੈ, ਅਤੇ ਜਿਹੜਾ ਲਿੰਕਾਂ ਟਾਈਟ ਕਰਨ ਵਾਲਾ ਸਿਸਟਮ ਵੀ ਕਾਫੀ ਹੈਵੀ ਕੰਪਨੀ ਨੇ ਇਹਦੇ ਵਿੱਚ ਲਾਇਆ ਹੋਇਆ ਇਸ ਟਰੈਕਟਰ ਦੇ ਵਿੱਚ, ਵੀ ਐਨ ਮਤਲਬ ਸਿੰਪਲ ਕੰਮ ਨਹੀਂ, ਜਿਵੇਂ ਗੁੱਲੀ ਵਾਲਾ ਲਾ ਲਓ ਜਾਂ ਕੋਈ ਵੀ ਲਾ ਲਓ, ਵੀ ਇਹਨੂੰ ਆਪਾਂ ਚੂੜੀਆਂ ਦੇ ਅਕੋਰਡਿੰਗ ਵੀ ਐਡਜਸਟ ਕਰ ਸਕਦੇ ਹਾਂ। ਅਤੇ ਹਿੱਸੇ ਇਹਦੇ ਜਿਹੜੇ ਆਪਸ਼ਨ ਨੇ ਆਪਾਂ ਨੂੰ ਇਹਦੇ 'ਚ ਦੋ ਮਿਲ ਜਾਂਦੇ ਨੇ, ਜਿਵੇਂ ਇਹਦੇ 'ਚ ਹੈਵੀ ਹਿੱਸਾ ਲੱਗਾ ਹੋਇਆ, ਜੇ ਆਪਾਂ ਹੌਲਾ ਲੈਣਾ ਚਾਹੁੰਦੇ ਹਾਂ ਆਪਣੇ ਕੰਮ ਦੇ ਅਕੋਰਡਿੰਗ, ਤਾਂ ਉਹ ਵੀ ਲੱਗ ਜਾਂਦਾ। ਬਾਕੀ ਇਹਦੇ 'ਚ ਹੈਵੀ ਲੱਗਾ ਹੋਇਆ। ਅਤੇ PTO ਦੀ ਆਪਾਂ ਜਿਹੜੀ ਗੱਲ ਕੀਤੀ ਸੀ, PTO ਇਹਦੇ ਵਿੱਚ ਆਪਾਂ ਨੂੰ ਆਪਸ਼ਨ ਮਿਲ ਜਾਂਦਾ ਜੇ ਆਪਾਂ ਰਿਵਰਸ ਲੈਣਾ ਚਾਹੁੰਦੇ ਹਾਂ, ਤਾਂ ਵੈਸੇ ਕੰਪਨੀ ਰਿਵਰਸ ਨਹੀਂ ਲਾ ਕੇ ਦਿੰਦੀ, ਅਤੇ ਨਾਲ ਮਤਲਬ ਜੇ ਆਪਾਂ ਲੈਣਾ ਚਾਹੁੰਦੇ ਹਾਂ ਰਿਵਰਸ, ਤਾਂ ਉਹ ਆਪਾਂ ਨੂੰ ਆਪਸ਼ਨ ਮਿਲ ਜਾਂਦਾ ਇਹਦੇ ਵਿੱਚ। ਅਤੇ ਇੱਧਰ ਡਿਸਟ੍ਰੀਬਿਊਟਰ ਵਾਲੇ ਵਾਲ ਆ ਗਏ ਆਪਣੇ ਲਿਫਟ ਦੀ, ਤੁਹਾਨੂੰ ਮੈਂ ਦੱਸ ਹੀ ਦਿੱਤੀ ਐਡਜਸਟਮੈਂਟ ਵਾਲਾ ਜੈਕ, ਨੋਰਮਲ ਟਰੈਕਟਰ ਆਪਾਂ ਨੂੰ ਇੱਕ ਸਾਈਡ 'ਤੇ ਹੀ ਵੇਖਣ ਨੂੰ ਮਿਲ ਜਾਂਦਾ। ਅਤੇ ਪਲੇਟਫਾਰਮ ਜੇ ਆਪਾਂ ਵੇਖੀਏ ਟਰੈਕਟਰ ਦੀ, ਬੈਕ ਲੁੱਕ ਵੀ ਕਾਫੀ ਸੋਹਣੀ ਹੁੰਦੀ, ਪਲੇਟਫਾਰਮ ਵੀ ਕਾਫੀ ਖੁੱਲ੍ਹਾ ਬਣਿਆ ਹੋਇਆ। ਅਤੇ ਜਿਵੇਂ ਇੱਕ ਹੋਰ ਇਹਦੇ 'ਚ ਕੰਪਨੀ ਆਪਾਂ ਨੂੰ ਫੀਚਰ ਪ੍ਰੋਵਾਈਡ ਕਰਦੀ, ਇਹਦੇ 'ਚ ਜਿਹੜਾ ਗਵਰਨਰ ਸਿਸਟਮ ਆਉਂਦਾ ਉਹ LDA ਸਿਸਟਮ ਇਹਦੇ ਵਿੱਚ ਲੱਗਾ ਹੋਇਆ, ਜਿਹੜਾ ਮਤਲਬ ਜਿਵੇਂ ਕਿ ਟਰੈਕਟਰ ਅਗਰ ਲੋਡ ਲੈਂਦਾ ਆਪਣਾ 55 HP ਤੋਂ ਲੈ ਕੇ 65 HP ਤੱਕ ਆਪਾਂ ਨੂੰ ਜਿਹੜਾ ਇਹ ਮਤਲਬ ਪਾਵਰ ਟਰੈਕਟਰ ਆਪਾਂ ਨੂੰ ਇਹਦੇ ਵਿੱਚ ਪ੍ਰੋਵਾਈਡ ਕਰਦਾ, ਵੀ ਜਿਵੇਂ ਆਮ ਟਰੈਕਟਰ RPM ਡਰੋਪ ਕਰ ਦਿੰਦੇ ਨੇ, ਤਾਂ ਇਹ RPM ਨਹੀਂ ਡਰੋਪ ਕਰੇਗਾ, ਇਹ ਸਿਸਟਮ ਇਹਦੇ ਵਿੱਚ ਕੰਪਨੀ ਨੇ ਤੋਂ ਲਾਇਆ ਹੋਇਆ, ਵੀ ਮਤਲਬ ਜਿੰਨਾ ਲੋਡ ਪਏਗਾ ਉਨਾ ਜ਼ਿਆਦਾ ਜ਼ੋਰ ਲਗਾਏਗਾ, ਦਬਨ ਦਾ ਟਰੈਕਟਰ ਮਤਲਬ ਹੀ ਨਹੀਂ ਬਣਦਾ। ਅਤੇ ਬੜਾ ਹੀ ਸ਼ਾਨਦਾਰ ਇੰਜਨ ਤਿਆਰ ਕੀਤਾ ਕੰਪਨੀ ਨੇ। ਅਤੇ ਆਪਾਂ ਗੱਲ ਕਰੀਏ ਜੇ ਟਰੈਕਟਰ ਦੀ ਪ੍ਰਾਈਜ਼ ਦੀ, ਤਾਂ 12.5 ਲੱਖ ਰੁਪਏ ਟਰੈਕਟਰ ਦਾ ਐਕਸ ਸ਼ੋਰੂਮ ਪ੍ਰਾਈਜ਼ ਹੈ ਜੀ, ਜਿਹਦੇ ਵਿੱਚ ਆਪਣਾ RC ਵਗੈਰਾ, ਬੀਮਾ ਵਗੈਰਾ ਦਾ ਖਰਚਾ ਐਕਸਟਰਾ ਹੈ, ਉਹ ਵਿੱਚ ਨਹੀਂ ਹੁੰਦਾ, ਉਹ ਆਪਾਂ ਨੂੰ ਅਲੱਗ ਤੋਂ ਪੇ ਕਰਨਾ ਪਏਗਾ। ਅਤੇ ਬੜਾ ਹੀ ਸੋਹਣਾ ਸ਼ਾਨਦਾਰ ਟਰੈਕਟਰ ਕੰਪਨੀ ਨੇ ਤਿਆਰ ਕੀਤਾ ਹੋਇਆ, ਡਿਊਜ਼ ਫਾਰ, ਜਿਵੇਂ ਲਾ ਲਓ ਵੀ ਬੜੇ ਹੀ ਘੱਟ ਲੋਕਾਂ ਨੂੰ ਪਤਾ ਇਸ ਟਰੈਕਟਰ ਬਾਰੇ, ਪਰ ਟੈਕਨੋਲੋਜੀ ਇਹਦੀ ਹਰ ਇੱਕ ਟਰੈਕਟਰ ਨਾਲੋਂ ਬਹੁਤ ਬੈਸਟ ਹੈ, ਮਤਲਬ ਇਹਦੇ ਨਾਲ ਹੋਰ ਕਿਸੇ ਟਰੈਕਟਰ ਦਾ ਆਪਾਂ ਮੁਕਾਬਲਾ ਨਹੀਂ ਕਰ ਸਕਦੇ। ਜੇ ਇਹ 55 HP ਹੈ, ਤਾਂ ਦੂਜੀ ਕੰਪਨੀ ਦਾ ਟਰੈਕਟਰ ਜੇ 65 HP ਦਾ ਵੀ ਆਪਾਂ ਇਹਦੇ ਨਾਲ ਚਲਾਵਾਂਗੇ, ਤਾਂ ਇਹ ਉਹਦੇ ਬਰਾਬਰ ਚੱਲੇਗਾ। ਅਤੇ ਬੜਾ ਹੀ ਸੋਹਣਾ ਸ਼ਾਨਦਾਰ ਟਰੈਕਟਰ ਕੰਪਨੀ ਨੇ ਤਿਆਰ ਕੀਤਾ। ਅਤੇ ਹੁਣ ਜਿਵੇਂ ਆਪਾਂ ਇਹਨੂੰ ਥੋੜ੍ਹਾ ਜਿਹਾ ਡਰਾਈਵ ਕਰਕੇ ਵੀ ਵੇਖਦੇ ਹਾਂ ਵੀ ਡਰਾਈਵ 'ਚ ਕਿਵੇਂ ਦਾ ਟਰੈਕਟਰ, ਨੋਰਮਲ ਟਰਨਿੰਗ ਰੇਡੀਅਸ ਵਗੈਰਾ ਇਹਦਾ ਆਪਾਂ ਵੇਖ ਲਾਂਗੇ। ਅਤੇ ਉੱਪਰ ਬਹਿ ਕੇ ਜਿਵੇਂ ਬੜੀ ਸ਼ਾਨਦਾਰ ਲੁੱਕ ਆਉਂਦੀ ਹੈ ਟਰੈਕਟਰ ਦੀ। ਬੜਾ ਹੀ ਮਤਲਬ ਜਿਵੇਂ ਆਮ ਟਰੈਕਟਰ ਭੁੜਕਦੇ ਨੇ ਜਾਂ ਕੁਛ ਵੀ, ਉਹ ਵਾਲੇ ਸਿਸਟਮ ਤਾਂ ਹੈ ਹੀ ਨਹੀਂ, ਬਾਰਿਸ਼ ਕਰਕੇ ਥੋੜ੍ਹਾ ਜਿਹਾ ਆਪਾਂ ਨੂੰ ਜ਼ਿਆਦਾ ਤੇਜ਼ ਨਹੀਂ ਚਲਾ ਸਕਦੇ। ਕਾਫੀ ਵਧੀਆ ਐਕਸਪੀਰੀਅੰਸ ਹੈ ਡਰਾਈਵ ਦਾ ਵੀ, ਟਰੈਕਟਰ ਦਾ ਕੋਈ ਮਾੜਾ ਨਹੀਂ।
ਟਰਨਿੰਗ ਰੇਡੀਅਸ ਆਪਾਂ ਮਤਲਬ ਇਹਦੇ 'ਚ ਆਪਾਂ ਨੂੰ ਥੋੜ੍ਹਾ ਜਿਹਾ ਘੱਟ ਮਿਲਦਾ ਹੈ ਆਮ ਟਰੈਕਟਰਾਂ ਨਾਲੋਂ, ਜਿਵੇਂ ਟ੍ਰੈਫਿਕ ਦੇ ਹੋਣ ਕਰਕੇ ਥੋੜ੍ਹੀ ਜਿਹੀ ਦਿੱਕਤ ਹੈ। ਜਿਹੜੇ ਫਰੰਟ 'ਚ ਮਤਲਬ ਕੰਪਨੀ ਨੇ ਰੇਡੀਅਲ ਟਾਇਰ ਲਾ ਕੇ ਦਿੱਤੇ ਹੋਏ ਨੇ, ਮੈਨੂੰ ਉਹ ਚੀਜ਼ ਕਾਫੀ ਅੱਛੀ ਲੱਗੀ ਇਹਦੀ। ਇੱਕ ਹੋਰ ਚੀਜ਼ ਜਿਹੜੀ ਇਹਦੀ ਬ੍ਰੇਕ ਕੰਪਨੀ ਆਪਾਂ ਨੂੰ ਦਿੰਦੀ ਹੈ, ਜਿਵੇਂ ਹੁਣ ਲਗਾ ਲਓ ਵੀ ਟਰੈਕਟਰ ਚੱਲਦਾ ਪਿਆ ਅਤੇ ਉਹਦੇ 'ਚ ਆਪਾਂ ਨੂੰ ਇੰਡੀਪੈਂਡੈਂਟ ਬ੍ਰੇਕ ਇਹਦੀ, ਮੈਂ ਕੋਈ ਬ੍ਰੇਕ ਪੈਡਲ ਨਹੀਂ ਦੱਬਿਆ, ਕੋਈ ਕੁਛ ਨਹੀਂ, ਟਰੈਕਟਰ ਆਪਣੇ ਆਪ ਰੁਕ ਗਿਆ। ਦੇਖ ਸਕਦੇ ਤੁਸੀਂ, ਮੈਂ ਇੱਕ ਵਾਰੀ ਦੁਬਾਰਾ ਤੁਹਾਨੂੰ ਕਰਕੇ ਵਿਖਾ ਦਿੰਦਾ, ਜਿਵੇਂ ਜਾਣ ਦਿਆ ਬ੍ਰੇਕ ਪੈਡਲ ਬਿਲਕੁਲ ਫ੍ਰੀ ਹੈ, ਬ੍ਰੇਕ ਥੱਲ ਨੀਚੇ ਵੀ ਨਹੀਂ ਜਾਏਗੀ ਅਤੇ ਜਾਮ ਹੋ ਜਾਏਗਾ। ਅਤੇ ਇੱਕ ਚੀਜ਼ ਹੋਰ ਇਹਦੇ ਵਿੱਚ ਕੰਪਨੀ ਪ੍ਰੋਵਾਈਡ ਕਰਦੀ ਹੈ ਵੀ ਜਿਹੜਾ ਇੱਕ ਤਾਂ ਚਾਰੋਂ ਟਾਇਰਾਂ ਦਾ 4x4 ਦੇ ਵਿੱਚ ਆਪਾਂ ਨੂੰ ਡਿਫਰੈਂਸ਼ੀਅਲ ਇਹਦੇ ਵਿੱਚ ਮਿਲ ਜਾਂਦਾ, ਅਤੇ ਦੂਜੀ ਗੱਲ ਵੀ ਜੇ ਆਪਾਂ ਫਰੰਟ ਟਾਇਰ ਦੀ ਬ੍ਰੇਕ ਵੀ ਜੇ ਇਹਦੇ 'ਚ ਕਰਵਾਉਣਾ ਚਾਹੁੰਦੇ ਹਾਂ ਟਰੈਕਟਰ ਦੇ ਵਿੱਚ, ਤਾਂ ਉਹ ਵੀ ਆਪਸ਼ਨ ਵਾਲੇ, ਉਹ ਵੀ ਜਿਵੇਂ ਆਪਾਂ ਕੰਪਨੀ ਨੂੰ ਡਿਮਾਂਡ ਕਰਦੇ ਹਾਂ ਅਤੇ ਆਪਾਂ ਨੂੰ ਉਹਦੇ ਵਿੱਚ 4x4 ਦੀ ਬ੍ਰੇਕ ਵੀ ਕੰਪਨੀ ਲਾ ਕੇ ਦਿੰਦੀ ਹੈ। ਅਤੇ ਬਾਕੀ 4x4 ਜਿਹੜਾ ਡਿਫਰੈਂਸ਼ੀਅਲ ਹੈ ਕੰਪਨੀ ਮੇਰੇ ਹਿਸਾਬ ਨਾਲ ਕਿਸੇ ਹੋਰ ਕੰਪਨੀ 'ਚ ਨਹੀਂ ਆਉਂਦਾ, ਸਿਰਫ ਆਪਾਂ ਨੂੰ ਇਕੱਲਾ ਡਿਊਜ਼ ਫਾਰ ਹੀ ਪ੍ਰੋਵਾਈਡ ਕਰਦਾ। ਅਤੇ ਇਹ ਸੀ ਸਾਰੀ ਡਿਟੇਲਸ ਅੱਜ ਦੇ ਡਿਊਜ਼ ਫਾਰ 55 HP ਬਾਰੇ ਦੇ ਵੀਡੀਓ। ਤੁਹਾਨੂੰ ਕਿਵੇਂ ਦੀ ਲੱਗੀ ਇਹ ਕਮੈਂਟ ਕਰਕੇ ਜ਼ਰੂਰ ਦੱਸਿਆ ਜੀ, ਅਤੇ ਐਵੇਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ, ਅਤੇ ਚੈਨਲ ਦੇ ਨਾਲ ਬਣੇ ਰਿਹਾ ਜੇ। ਆਪਾਂ ਮਿਲਦੇ ਹੁਣ ਤੁਹਾਨੂੰ ਅਗਲੀ ਵੀਡੀਓ 'ਚ, ਤਦ ਤੱਕ ਲਈ ਧੰਨਵਾਦ।